کہ وہ اپنا نعتیہ کلام پیش کریں. تو مولانا عبدالوہاب صدیقی صاحب نعت پڑھیں گے, نظم پڑھیں گے, تو آپ نے ان کی خدمت بھی کرنی ہے. ہمارے اہل حدیثوں میں, بلکہ میں پنجابی دسدا, ساڈے اہل حدیث شاعراں نوں دیندے کچھ نہیں, لوگ پڑھن نوں ہٹ دے جاندے آ. انہوں نے بھی اپنے گھر کا کوئی خرچہ مرچہ چلانا ہوتا ہے, ٹھیک ہے, اتنے ویلا نہیں کرایا چاہیے, لیکن خدمت کرنے کوئی حرج نہیں. جنہ دوستوں نے خدمت کرنی ہوئے باعث طریقے نے عبداللطیف صاحب نو دینے رہن, اور ماشاء اللہ انہوں کی خدمت کی جائے شاہدان دی, کیونکہ نبی پاک صلی اللہ علیہ وسلم خود جس طرح شیخ صاحب بیٹھے ہیں اس طرح ممبر پہ بیٹھ دے, اور حضرت حسان بن ثابت نو کہندے کہ تو نعت پڑھ. یہ نعت پڑھنا کوئی جرم نہیں, اگر نعت جیڑی ہے عقیدے کے مطابق پڑھی جائے, نعت دے اندر غلوب نہ کیتا جائے, اللہ اس دے رسول نو ایک دوسرے دے نال مکس نہ کر دیتا جائے, نعت پڑھنا بھی ایک بہت بڑی شان ہے. اس واسطے اب میں دعوت خطاب دوں گا. اے حضرت صاحب نے مینوں کیا نہیں کہ دے نا کہ وہ پتہ نہیں کرنے چاہیے گل کہندے سی. بڑی گل ہے, بڑی گل. السلام علیکم ورحمۃ اللہ وبرکاتہ. آکھو وعلیکم السلام. یار پریشان پریشان ہو, اللہ دے گھر جگہ پریشان ہونا ہی ہوئی دا. یہ ذرا بیس بند کرو, ذرا شور کٹاؤ, آواز سونی کر کے بناؤ میرے بھائی جان. آ تین تین وعدہ نہ نکل جزاک ملا ماشاء اللہ. تھی دیکھ رہے ہو, بلکہ دیکھ چکے ہو کہ شیر پنجاب شیر اہل حدیث میری مراد حافظ محمد یوسف بصوری صاحب تشریف فرما نے. تو جاگتے ہی ہو ویسے سارے؟ لگتا نیند آن ڈی سارے, تھوڑے جہاں کیا. ہاں جی جڑے جڑے جاگتے ہو نا اللہ کے گھر بیٹھے ہو, مینو راضی کرنے واسطے نہیں, حافظ صاحب نو نہیں, اللہ کی ذات نو راضی کرنے واسطے, تو اپنی بیداری کا ثبوت دین واسطے اپنا سجا چوک ایمانداری نہ پڑھو. اللہ اکبر ماشاء اللہ ماشاء اللہ. رے رات دا جاگنا بڑا اوکھا. انج نہیں سارے مل کے کہو سبحان اللہ. رے رات دا جاگنا بڑا اوکھا, نہیں جاگ دے کوئی بیکار راتی, ایک جاگ دے بری مرض والا, دوجا جاگ دے سخت بیمار راتی, ایک جاگ دے چور جو سن اتے, ایک جاگ دے رب دا طلبگار راتی, وارث شاہ جدو سارے سو جاندے, اکو جاگ دے پروردگار راتی. آواز نہیں آئی, اجے بھی نہیں آئی. شمع کول رہ کے جڑے رہن زندہ بھائی آصف صاحب, شمع کول رہ کے جڑے رہن زندہ, سانو ایسے پتنگاں دی لوڑ کوئی نہیں, جڑے شرکت دیاں حداں نو توڑ جاون, سانو ایسے ملنگاں دی لوڑ کوئی نہیں. اور دل ہووے دل ہووے جے بلال دے دل ورگا, میرے اللہ نو رنگاں دی لوڑ کوئی نہیں. آجو آجو. پھر میں کیوں نہ کہہ جاواں ساری رب دی جے کرم نوازی, جیڑا ہر نو رزق پہنچاندا اے. بھائی احسان صاحب ذرا توجہ فرمانا, علماء کرام نے بڑی محبت بڑا پیار. ساری رب دی جے کرم نوازی, جیڑا ہر نو رزق پہنچاندا اے, بھاوے پتھر اندر کیڑا او وی ساوے پتے کھاندا اے, جویں جویں کسے دی جلکھی او سب نو دیون ہار. ایک جگ وچ مرشد کامل جدا نام محمد پیارا ہے, وہ جڑا لڑ اس دے لگ جاوے ان ملنا عجب نظارا ہے. ایک آمد نام دی گل پہ راضی ہنی سن سن کے, ایک آمد نام دی گل پہ راضی ہنی سن سن کے, کہندے پانی پیو پون کے نال مرشد پھڑیو چن چن کے. سارے نہیں بولے, ایمانداری نہ بول کے کہو سبحان اللہ. گل سنو گل سنو, پیر محل دے رہن والے سجیو کھبیو آن والے, توحید و سنت دیو پروانیو, جنوں جنوں اللہ دے محبوب نا پیار ہے, اچھی کہو سبحان اللہ.
ਇੱਕ ਆਮਦ ਨਾ ਵੱਧ ਗੱਲ ਹੈ ਰਾਜ਼ੀ ਹੁੰਨੀ ਸੁਣ ਸੁਣ ਕੇ ਕਹਿੰਦੇ ਪਾਣੀ ਪੀਵੋ ਪੁਣ ਕੇ ਨਾਲ ਮੁਰਸ਼ਦ ਫੜਿਓ ਚੁਣ ਚੁਣ ਕੇ ਅਸਾਂ ਚੁਣ ਕੇ ਜੇ ਮੁਰਸ਼ਦ ਫੜਿਆ ਜਿਦਾਂ ਜਗ ਨਾਲੋ ਉੱਚਾ ਸਿਤਾਰਾ ਏ ਲੋਕ ਹਜ਼ਰਤ ਈਸਾ ਮੂਸਾ ਤਾਂ ਯੂਸਫ ਯੂਨਸ ਸੋਹਣਾ ਏ ਲੋਕ ਹਜ਼ਰਤ ਈਸਾ ਮੂਸਾ ਤਾਂ ਯੂਸਫ ਯੂਨਸ ਸੋਹਣਾ ਏ ਪਰ ਨਬੀ ਮੁਹੰਮਦ ਵਰਗਾ ਨਾ ਹੋਇਆ ਤੇ ਨਾ ਕੋਈ ਹੋਣਾ ਏ ਕੋਈ ਲੱਭ ਕੇ ਲਿਆਓ ਸੱਜਣੋ ਜਿਹੜਾ ਉਹਦੇ ਰੁਤਬਿਓਂ ਪਾਰਾ ਏ ਮੈਂ ਕਿਉਂ ਨਾ ਕਹਿ ਜਾਵਾਂ ਉਹ ਕੋਈ ਲੱਭ ਕੇ ਲਿਆਓ ਸੱਜਣੋ ਜਿਹੜਾ ਉਹਦੇ ਰੁਤਬੇ ਪਾਰਾ ਏ ਇੱਕ ਬੰਦਾ ਦੁੱਧ ਦਾ ਪਿਆਲਾ ਨਬੀ ਪਾਕ ਦੇ ਕੋਲ ਲਿਆਇਆ ਸੀ ਉਹ ਤੌਹੀਦੋ ਸੁਨਤ ਦੀਆਂ ਹਮਦਾਂ ਨਾਤਾਂ ਸੁਣ ਕੇ ਖੁਸ਼ ਹੋ ਜਾਇਆ ਕਰੋ ਅਸੀਂ ਸ਼ਿਰਕੀਆਂ ਨਾਤਾਂ ਨਹੀਂ ਪੜ੍ਹਦੇ ਰਿਜ਼ਕ ਤੇ ਅੱਲਾਹ ਤਾਲਾ ਦੀ ਜ਼ਾਤ ਨੇ ਤੁਹਾਨੂੰ ਤੇ ਮੈਨੂੰ ਦੇਣਾ ਲੇਕਿਨ ਤਵੱਜੋ ਫਰਮਾਣਾ ਫਿਰ ਮੈਂ ਕਿਉਂ ਨਾ ਕਹਿ ਜਾਵਾਂ ਲੋਕੀ ਅੱਡੀਆਂ ਚੁੱਕ ਚੁੱਕ ਵੇਖਣ ਬਈ ਤਰਸ ਦੀ ਖਲਕਤ ਸਾਰੀ ਲੋਕੀ ਅੱਡੀਆਂ ਚੁੱਕ ਚੁੱਕ ਵੇਖਣ ਬਈ ਤਰਸ ਦੀ ਖਲਕਤ ਸਾਰੀ ਏ ਓ ਆਏ ਨਬੀ ਮੁਹੰਮਦ ਓ ਸੋਹਣੇ ਦੀ ਸਵਾਰੀ ਏ ਬੂਆ ਜੰਨਤ ਦਾ ਖੁੱਲ ਜਾਵੇ ਸੋਹਣੇ ਕਰ ਨਾ ਜਦੋਂ ਇਸ਼ਾਰਾ ਏ ਸਾਰੇ ਪੜੋ ਦਰੂਦ ਹਜ਼ੂਰੇ ਉੱਤੇ ਰੱਬ ਵਿੱਚ ਕੁਰਾਨ ਫਰਮਾ ਦਿੱਤਾ ਉਹਨੂੰ ਪਤਾ ਸੀ ਕਈਆਂ ਨੇ ਨਹੀਂ ਪੜ੍ਹਨਾ ਤਾਈਓ ਵਿੱਚ ਨਮਾਜ਼ ਦੇ ਪਾ ਦਿੱਤਾ ਆਪ ਪੜ੍ਹੇ ਫਰਿਸ਼ਤੇ ਵੀ ਪੜ੍ਹਨ ਸਾਰੇ ਤੇ ਸਾਨੂੰ ਪੜ੍ਹਨ ਦਾ ਹੁਕਮ ਸੁਣਾ ਦਿੱਤਾ ਮੇਰੇ ਦੋਸਤੋ ਸਾਰੇ ਖੁਸ਼ ਹੋ ਜਾਓ ਸਾਨੂੰ ਸੋਹਣੇ ਦਾ ਉਮਤੀ ਬਣਾ ਦਿੱਤਾ ਤੇ ਜਿਹੜੇ ਕਹਿੰਦੇ ਸੀ ਸਿਆਣਿਆਂ ਦੇ ਨੇ ਰਾਹ ਪਿਆ ਜਾਣੇ ਤੇ ਵਾਹ ਪਿਆ ਜਾਣੇ ਪਤਾ ਤੇ ਉਦੋਂ ਲੱਗਦਾ ਨਾ ਜਦੋਂ ਬੰਦਾ ਮੈਦਾਨ 'ਚ ਆਵੇ ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ ਅੱਜ ਉਹਨਾਂ ਵੀ ਬਾਜ਼ੀਆਂ ਹਾਰੀਆਂ ਨੇ ਜਿਹੜੇ ਤਰਸ ਦੇ ਦੀਦ ਨੂੰ ਦਿਨ ਰਾਤੀ ਅੱਜ ਉਹਨਾਂ ਵੀ ਬਾਰੀਆਂ ਮਾਰੀਆਂ ਨੇ ਜਦੋਂ ਖਜ਼ਾਨੇ ਬਾਗ ਵਿੱਚ ਵਾਲ ਖੋਲੇ ਤੇ ਪੰਛੀ ਉੱਡ ਗਏ ਮਾਰ ਉਡਾਰੀਆਂ ਨੇ ਹਫ ਯੂਸਫ ਸਰੂਰੀ ਸਾਹਿਬ ਝੂਠਾ ਜੇ ਜੱਗ ਸਾਰਾ ਕਮਲੀ ਵਾਲੇ ਦੀਆਂ ਸੱਚੀਆਂ ਯਾਰੀਆਂ ਨੇ ਇਹਨਾਂ ਇਜਤਮਾ ਕਸਮ ਰੱਬ ਦੀ ਪੈਰ ਤੁਹਾਨੂੰ ਜਗ੍ਹਾ ਨਹੀਂ ਮਿਲ ਰਹੀ ਲੇਕਿਨ ਤੁਸੀਂ ਕੰਜੂਸੀ ਕਿਉਂ ਕਰਦੇ ਹੋ ਇੱਕ ਨਾ ਮਿਲ ਕੇ ਕਹੋ ਸੁਭਾਨ ਅੱਲਾਹ ਛੱਲ ਆਉਣੀ ਚਾਹੀਦੀ ਹੈ ਮਾਨ ਲਾ ਬਾਤ ਵੈਸੇ ਵੀ ਨਾ ਉਸਤਾਦ ਜੀ ਉਸਤਾਦ ਜੀ ਵੈਸੇ ਵੀ ਗੱਲ ਵੇਲਦੀ ਫਲ ਮਸਾਂ ਮੇਰੇ ਨਾਲ ਉਹ ਬਰਾਦਰੀ ਮੁਹੱਬਤ ਹੀ ਬੜੀ ਕਰਦੀ ਜਿੱਥੇ ਵੀ ਜਾਣਾ ਅੱਲਾਹ ਤਾਲਾ ਜਦ ਖੈਰ ਤਾ ਫਰਮਾਏ ਅੱਲਾਹ ਤਾਲਾ ਸਾਰਿਆਂ ਦਾ ਆਉਣਾ ਕਬੂਲ ਮਜ਼ੂਰ ਹੋਣਾ ਗਵੋ ਆਮੀਨ ਯਾਰ ਇਹਦੀ ਜ਼ਰਾ ਬੇਸ ਬੰਦ ਕਰੋ ਜ਼ਰਾ ਗਲੇ ਨੂੰ ਪੈਣ ਡੈ ਪਏ ਫਿਰ ਮੈਂ ਕਿਉਂ ਨਾ ਗੱਲ ਛੇਤੀ ਮੁਕਾ ਦੇਵਾਂ ਮੁੱਕੇ ਗਮ ਖੁਸ਼ੀਆਂ ਹਜ਼ਾਰਾਂ ਮਿਲ ਗਈਆਂ ਮੁੱਕੇ ਗਮ ਖੁਸ਼ੀਆਂ ਹਜ਼ਾਰਾਂ ਮਿਲ ਗਈਆਂ ਕਮਲੀ ਵਾਲਾ ਆਇਆ ਤੇ ਬਾਹਰ ਮਿਲ ਗਈਆਂ ਅੱਜ ਜ਼ਿਕਰੇ ਹਬੀਬ ਕਰੀਏ ਆਪਣਾ ਬੁਲੰਦੀ ਤੇ ਨਸੀਬ ਕਰੀਏ ਜੰਨਤਾਂ ਨੂੰ ਜਾਵਣ ਲਈ ਇਹ ਰਾਵਾਂ ਮਿਲ ਗਈਆਂ ਕਮਲੀ ਵਾਲਾ ਆਇਆ ਤੇ ਬਾਹਰਾਂ ਮਿਲ ਗਈਆਂ ਯਾਦ ਕਰ ਵੇਲਾ ਉਸ ਯਾਰ ਗੌਰ ਦਾ ਗੋਦ ਸਿੱਦੀਕ ਦਿੱਤੇ ਮੁੱਖ ਸਰਕਾਰ ਦਾ ਰੱਜ ਕੇ ਦੀਦਾਰ ਲਈ ਉਹ ਥਾਵਾਂ ਮਿਲ ਗਈਆਂ ਗੱਲ ਛੇਤੀ ਮਗਾ ਦਿੰਦੇ ਤੇਰਾ ਕਹਿ ਕੇ ਵੋ ਖਾ ਸੁਭਾਨ ਅੱਲਾ ਉਹ ਨਾ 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 ਅਬਦੁਲ ਵਹਾਬ ਸਦੀਕੀ ਨੂੰ ਖੁਸ਼ ਕਰਨ ਵਾਸਤੇ ਅੱਜ ਨਹੀਂ ਬੋਲਣਾ ਲੇਕਿਨ ਜਿੰਨੋ ਜਿੰਨੋ ਨਬੀ ਤੇ ਨਬੀ ਦੇ ਯਾਰੇ ਗਾਰ ਨਾ ਪਿਆਰੇ ਦੋਵੇਂ ਹੱਥ ਚੁੱਕ ਕੇ ਗਵੋ ਸੁਭਾਨ ਅੱਲਾ ਮੁੱਕੇ ਗਮ ਖੁਸ਼ੀਆਂ ਹਜ਼ਾਰਾਂ ਮਿਲ ਗਈਆਂ ਕਮਲੀ ਵਾਲਾ ਆਇਆ ਤੇ ਬਾਹਰਾਂ ਮਿਲ ਗਈਆਂ ਉਮਰ ਤੇ
ਦਾ ਮੁਕਾਮ ਵੇਖ ਲੈ, ਜੰਨਤ ਚ ਉਹਨਾਂ ਦਾ ਮੁਕਾਮ ਵੇਖ ਲੈ, ਕੋਲ ਕੋਲ ਨਬੀ ਨਾਲ ਥਾਵਾਂ ਮਿਲ ਗਈਆਂ, ਕੋਲ ਕੋਲ ਨਬੀ ਨਾਲ ਥਾਵਾਂ, ਉਮਰ ਤੇ ਸਿੱਦੀਕ ਦੀ ਤੂੰ ਸ਼ਾਨ ਵੇਖ ਲੈ, ਜੰਨਤ ਚ ਉਹਨਾਂ ਦਾ ਮੁਕਾਮ ਵੇਖ ਲੈ, ਜੰਨਤ ਚ ਉਹਨਾਂ ਦਾ ਮੁਕਾਮ ਵੇਖ ਲੈ, ਕੋਲ ਕੋਲ ਨਬੀ ਨਾਲ ਥਾਵਾਂ ਮਿਲ ਗਈਆਂ, ਕਮਲੀ ਵਾਲਾ ਆਇਆ ਤੇ ਬਹਾਰਾਂ ਮਿਲ ਗਈਆਂ, ਮੁੱਕੇ ਗਮ ਖੁਸ਼ੀਆਂ ਹਜ਼ਾਰਾਂ ਮਿਲ ਗਈਆਂ, ਕਮਲੀ ਵਾਲਾ ਆਇਆ ਤੇ ਬਹਾਰਾਂ ਮਿਲ ਗਈਆਂ। ਇੰਤਹਾਈ ਤਵੱਜੋ ਤਲ ਸ਼ੇਰ ਪੇਸ਼ ਕਰ ਲਗਾ, ਸੁਣੋਗੇ ਥਕਾਵਟਾਂ ਲੈ ਜਾਣਗੀਆਂ ਇਨਸ਼ਾਅੱਲਾਹੁ ਰਹਿਮਾਨ। ਫਿਰ ਮੈਂ ਕਿਉਂ ਨਾ ਕਹਿ ਜਾਵਾਂ, ਆਕਾ ਤੇ ਦਰੂਦ ਤੇ ਸਲਾਮ ਪੜੀਏ, ਆਕਾ ਤੇ ਦਰੂਦ ਤੇ ਸਲਾਮ ਪੜੀਏ, ਹਰ ਵੇਲੇ ਹਰ ਸੁਬੋ ਸ਼ਾਮ ਪੜੀਏ, ਹਰ ਵੇਲੇ ਹਰ ਸੁਬੋ ਸ਼ਾਮ ਪੜੀਏ, ਪੜਿਆ ਦਰੂਦ ਤੇ ਬਾਲਾਵਾਂ ਟਲ ਗਈਆਂ, ਪੜਿਆ ਦਰੂਦ ਤੇ ਬਾਲਾਵਾਂ ਟਲ ਗਈਆਂ, ਕਮਲੀ ਵਾਲਾ ਆਇਆ ਤੇ ਬਹਾਰਾਂ ਮਿਲ ਗਈਆਂ, ਮੁੱਕੇ ਗਮ ਖੁਸ਼ੀਆਂ ਹਜ਼ਾਰਾਂ ਮਿਲ ਗਈਆਂ, ਕਮਲੀ ਵਾਲਾ ਆਇਆ ਤੇ ਬਹਾਰਾਂ ਮਿਲ ਗਈਆਂ। ਆਖਰ ਜਾਂਦਾ ਜਾਂਦਾ ਗਿਫਟ ਪੇਸ਼ ਕਰ ਦੇਵਾਂ, ਇੱਕ ਦੋ ਸ਼ੇਰ ਹਾਫਿਜ਼ ਸਾਹਿਬ ਦੀ ਨਜ਼ਰ ਕਰਾਂ ਤਾਂ ਕਿ ਤੁਹਾਡੀ ਸੁਸਤੀ ਹੋਰ ਦੂਰ ਹੋ ਜਾਏ। ਫਿਰ ਮੈਂ ਕਿਉਂ ਨਾ ਕਹਿ ਜਾਵਾਂ, ਵੇਖੋ ਅਹਲੇ ਹਦੀਸਾਂ ਦਾ ਸ਼ੇਰ ਆ ਗਿਆ, ਵੇਖੋ ਅਹਲੇ ਹਦੀਸਾਂ ਦਾ ਸ਼ੇਰ ਆ ਗਿਆ, ਮੌਲਾਨਾ ਪਸਰੂਰੀ ਸੋਨਾ ਦਲੇਰ ਆ ਗਿਆ, ਵੇਖੋ ਅਹਲੇ ਹਦੀਸਾਂ ਦਾ ਸ਼ੇਰ ਆ ਗਿਆ, ਕਿਸੇ ਜ਼ਾਲਮ ਦੇ ਕੋਲੋਂ ਇਹ ਡਰਦਾ ਨਹੀਂ, ਹੱਕ ਤੇ ਡਟ ਜਾਂਦਾ ਹਿੰਮਤ ਇਹ ਹਰਦਾ ਨਹੀਂ, ਸੁਣੀਏ ਤਕਰੀਰ ਇਹਨਾਂ ਦੀ ਜੀ ਪਰਦਾ ਨਹੀਂ, ਬਣ ਕੇ ਹੱਕ ਦੀ ਅਲਾਮਤ ਅੱਜ ਫੇਰ ਆ ਗਿਆ, ਵੇਖੋ ਅਹਲੇ ਹਦੀਸਾਂ ਦਾ ਸ਼ੇਰ ਆ ਗਿਆ, ਪੂਰੇ ਮੁਲਕ ਦੇ ਅੰਦਰ ਮੈਂ ਜਾ ਵੇਖਿਆ, ਪੂਰੇ ਮੁਲਕ ਦੇ ਅੰਦਰ ਮੈਂ ਜਾ ਵੇਖਿਆ, ਅੱਜ ਪੀਰ ਮਹੱਲ ਵਿੱਚ ਫਿਰ ਮੈਂ ਆ ਵੇਖਿਆ, ਇੱਥੇ ਹੀ ਬਸ ਨਹੀਂ, ਇੱਥੇ ਹੀ ਬਸ ਨਹੀਂ, ਪਰਵਾਨਾ ਪਸਰੂਰੀ ਦਾ ਹਰ ਜਗ੍ਹਾ ਵੇਖਿਆ, ਦੀਵਾਨਾ ਪਸਰੂਰੀ ਦਾ ਹਰ ਜਗ੍ਹਾ ਵੇਖਿਆ, ਖਤੀਬੇ ਬੇਬਾਕ ਮਾਹੀ ਡੀਰ ਆ ਗਿਆ, ਵੇਖੋ ਅਹਲੇ ਹਦੀਸਾਂ ਦਾ ਸ਼ੇਰ ਆ ਗਿਆ। ਇੰਤਹਾਈ ਤਵੱਜੋ ਤਲ ਜੁਮਲਾ ਪੇਸ਼ ਕਰ ਲਈਆਂ, ਸੁਣੋਗੇ ਮਜ਼ਾ ਆਏਗਾ, ਸਰੂਰ ਆਏਗਾ, ਬਲਕਿ ਸਕੂਨ ਆਏਗਾ। ਹੱਕ ਦੀ ਲਲਕਾਰ ਗੱਜ ਵੱਜ ਕੇ ਪਾਉਂਦਾ ਜਦੋਂ, ਸੀਨੇ ਠਰ ਜਾਂਦੇ ਕੁਰਾਨ ਸੁਣਾਉਂਦਾ ਜਦੋਂ, ਢਿੱਲੇ ਪੈ ਗਏ ਉਹ ਕੱਸ ਕੇ ਕਵੋ ਸੁਭਾਨ ਅੱਲਾਹ। ਉਹ ਨਾ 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 ਮੇਰਿਆ ਦੋਸਤਾ ਬਜ਼ੁਰਗਾ, ਮੈਨੂੰ ਖੁਸ਼ ਕਰਨ ਵਾਸਤੇ ਫਿਰ ਨਹੀਂ ਬੋਲਣਾ, ਲੇਕਿਨ ਜਿਹਨੂੰ ਜਿਹਨੂੰ ਆਪਦੇ ਕੁਰਾਨ ਤੇ ਅੱਲਾਹ ਦੇ ਕੁਰਾਨ ਨਾਲ ਪਿਆਰ ਹੈ, ਹੱਥ ਝੁੱਕ ਕੇ ਕਵੋ ਸੁਭਾਨ ਅੱਲਾਹ। ਹੱਕ ਦੀ ਲਲਕਾਰ ਗੱਜ ਵੱਜ ਕੇ ਪਾਉਂਦਾ ਜਦੋਂ, ਸੀਨੇ ਠਰ ਜਾਂਦੇ ਕੁਰਾਨ ਸੁਣਾਉਂਦਾ ਜਦੋਂ, ਸ਼ਿਰਕੋ ਬਿਦਤ ਲਈ ਇਹ ਬਣ ਕੇ ਹਨੇਰਾ ਗਿਆ, ਵੇਖੋ ਅਹਲੇ ਹਦੀਸਾਂ ਦਾ ਸ਼ੇਰ ਆ ਗਿਆ। ਇਹਨਾਂ ਦੇ ਖਿਤਾਬ ਇਨਸ਼ਾਅੱਲਾ ਜ਼ਿੰਦਾ ਰਹਿਣੇ, ਰੋਸ਼ਨ ਸਿਤਾਰੇ ਦੇ ਵਾਂਗੂ ਤਾਬਿੰਦਾ ਰਹਿਣੇ, ਰੋਸ਼ਨ ਸਿਤਾਰੇ ਦੇ ਵਾਂਗੂ ਤਾਬਿੰਦਾ ਰਹਿਣੇ, ਇਨਾਮ ਰੱਬ ਦਾ ਬਣ ਕੇ ਅੱਜ ਫੇਰ ਆ ਗਿਆ, ਵੇਖੋ ਅਹਲੇ ਹਦੀਸਾਂ ਦਾ ਸ਼ੇਰ ਆ ਗਿਆ।